ਸਤਿ ਸ਼੍ਰੀ ਅਕਾਲ। ਕੈਨੇਡਾ ਨਿਊਜ਼ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਹੈਡਲਾਈਨਸ ਦੇ ਨਾਲ। ਮੈਟਰੋ ਵੈਨਕੂਵਰ ਦੇ ਵਿੱਚ ਭਲਕੇ ਹੋਵੇਗੀ ਬਰਫ਼ਬਾਰੀ। ਐਨਵਾਇਰਨਮੈਂਟ ਕੈਨੇਡਾ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਜਾਰੀ। ਆਉਣ ਵਾਲੇ ਦਿਨਾਂ 'ਚ ਹੇਠਾਂ ਡਿੱਗੇਗਾ ਤਾਪਮਾਨ। ਫੈਮਿਲੀ ਡਾਕਟਰਾਂ ਦੀ ਘਾਟ ਨੂੰ ਦੂਰ ਕਰਨ ਦੇ ਲਈ ਪ੍ਰੀਮੀਅਰ ਡੇਵਿਡ ਈਵੀ ਵੱਲੋਂ ਕੀਤਾ ਗਿਆ ਐਲਾਨ। ਕਿਹਾ ਵੀਸੀ ਵਿੱਚ ਫੌਰਨ ਸਿਖਲਾਈ ਪ੍ਰਾਪਤ ਫੈਮਿਲੀ ਪ੍ਰੈਕਟੀਸ਼ਨਰਾਂ ਦੇ ਲਾਇਸੈਂਸ ਦੀਆਂ ਸੀਟਾਂ 32 ਤੋਂ ਵਧਾ ਕੇ 96 ਕੀਤੀਆਂ। ਸਰੀ ਦੇ ਵਿੱਚ ਪੁਲਿਸ ਤਬਦੀਲੀ ਰੋਕਣ ਦੇ ਲਈ ਇੱਕ ਹੋਰ ਕਦਮ ਪੁੱਟੇਗੀ ਸਿਟੀ ਕਾਉਂਸਲ। ਮੇਅਰ ਬ੍ਰੈਂਡਾ ਲੌਕ ਦੀ ਅਗਵਾਈ 'ਚ ਅੱਜ ਸ਼ਾਮੀ ਹੋਵੇਗੀ ਮੀਟਿੰਗ। ਪ੍ਰੋਵਿੰਸ਼ੀਅਲ ਸਰਕਾਰ ਨੂੰ ਭੇਜੀ ਜਾਵੇਗੀ ਰਿਪੋਰਟ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਭਰ ਦੇ ਵਿੱਚ ਇਸ ਸਮੇਂ ਮੌਸਮ ਤੇਜ਼ੀ ਦੇ ਨਾਲ ਬਦਲ ਰਿਹਾ ਹੈ। ਵਿੰਟਰ ਦੇ ਮੌਸਮ ਵਿੱਚ ਤਾਪਮਾਨ ਬਹੁਤ ਸਾਰੇ ਇਲਾਕਿਆਂ 'ਚ ਹੇਠਾਂ ਡਿੱਗ ਚੁੱਕਿਆ ਤੇ ਬਰਫ਼ਬਾਰੀ ਕਾਰਨ ਲਗਾਤਾਰ ਤਾਪਮਾਨ ਦਾ ਮਾਈਨਸ 'ਚ ਰਹਿਣਾ ਜਾਰੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਦਾ ਹੋਰ ਘਟਣਾ ਵੀ ਜਾਰੀ ਰਹੇਗਾ। ਜੇਕਰ ਗੱਲ ਕੀਤੀ ਜਾਵੇ ਬ੍ਰਿਟਿਸ਼ ਕੋਲੰਬੀਆ ਦੀ ਤਾਂ ਇੱਥੇ ਵੀ ਮੌਸਮ ਲਗਾਤਾਰ ਬਦਲ ਰਿਹਾ ਹੈ ਅਤੇ ਠੰਡ ਦਾ ਪ੍ਰਕੋਪ ਵਧਣ ਵਾਲਾ ਹੈ, ਜਿਸ ਦੀ ਪ੍ਰਭਾਵ ਦੇ ਹੇਠ ਲੋਕ ਆ ਰਹੇ ਨੇ। ਇਸ ਸੰਬੰਧੀ ਮੌਸਮ ਵਿਭਾਗ ਵੱਲੋਂ ਵੀ ਲਗਾਤਾਰ ਵਾਰਨਿੰਗ ਜਾਰੀ ਕੀਤੀ ਜਾ ਰਹੀ ਹੈ। ਐਨਵਾਇਰਨਮੈਂਟ ਕੈਨੇਡਾ ਵੱਲੋਂ ਮੈਟਰੋ ਵੈਨਕੂਵਰ ਅਤੇ ਫਰੇਜ਼ਰ ਵੈਲੀ ਲਈ ਵਿਸ਼ੇਸ਼ ਵੈਦਰ ਵਾਰਨਿੰਗ ਜਾਰੀ ਕੀਤੀ ਗਈ ਹੈ। ਇਸ ਨਾਲ ਤਾਪਮਾਨ ਕਾਫੀ ਜ਼ਿਆਦਾ ਹੇਠਾਂ ਆ ਜਾਵੇਗਾ। ਵਿਭਾਗ ਅਨੁਸਾਰ ਮੰਗਲਵਾਰ ਨੂੰ ਬਰਫ਼ਬਾਰੀ ਇਸ ਖੇਤਰ 'ਚ ਹੋਵੇਗੀ। ਤੇਜ਼ ਹਵਾਵਾਂ ਵੀ ਆਉਣ ਵਾਲੇ ਦਿਨਾਂ 'ਚ ਚੱਲਣਗੀਆਂ, ਜਿਸ ਨਾਲ ਤਾਪਮਾਨ -9 ਡਿਗਰੀ ਤੱਕ ਵੀ ਹੇਠਾਂ ਆ ਜਾਵੇਗਾ। ਫਰੇਜ਼ਰ ਵੈਲੀ ਵਿੱਚ 20 ਤੋਂ 30 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਸੰਭਾਵਨਾ ਹੈ, ਜਦਕਿ ਮੈਟਰੋ ਵੈਨਕੂਵਰ ਦੇ ਕੁਝ ਖੇਤਰਾਂ ਦੇ ਵਿੱਚ 10 ਤੋਂ 20 ਸੈਂਟੀਮੀਟਰ ਤੱਕ ਸਨੋਫਾਲ ਹੋਏਗੀ। ਇਹ ਸੰਭਾਵਨਾ ਹੈ ਕਿ ਤੇਜ਼ ਹਵਾਵਾਂ ਨਾਲ ਤਾਪਮਾਨ -9 ਡਿਗਰੀ ਸੈਲਸੀਅਸ ਤੱਕ ਵੀ ਜਾ ਸਕਦਾ ਹੈ। ਇਸ ਦੇ ਬਾਅਦ ਬੁੱਧਵਾਰ ਨੂੰ ਸੰਭਾਵਨਾ ਹੈ ਕਿ ਮੀਂਹ ਪਵੇਗਾ, ਪਰ ਤਾਪਮਾਨ ਘਟਣ ਦੇ ਕਾਰਨ ਪਾਣੀ ਜੰਮਣ ਕਾਰਨ ਰੋਡ ਸਲਿੱਪਰੀ ਹੋ ਸਕਦੇ ਨੇ ਤੇ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਵੀ ਲੋਕਾਂ ਨੂੰ ਕਰਨਾ ਪੈ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 1 ਮਿਲੀਅਨ ਲੋਕ ਅਜਿਹੇ ਨੇ ਜਿਨ੍ਹਾਂ ਕੋਲ ਫੈਮਿਲੀ ਡਾਕਟਰ ਨਹੀਂ ਹੈ। BC ਸਰਕਾਰ ਵੱਲੋਂ ਪਿਛਲੇ ਮਹੀਨੇ ਨਵਾਂ ਪੇਮੈਂਟ ਮਾਡਲ ਲਿਆਂਦਾ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਇਸ ਸਮੱਸਿਆ ਦਾ ਹੱਲ ਨਹੀਂ ਨਿਕਲ ਰਿਹਾ। ਹੁਣ BC ਦੇ ਪ੍ਰੀਮੀਅਰ ਅਤੇ ਹੈਲਥ ਮਿਨਿਸਟਰ ਵੱਲੋਂ ਘੋਸ਼ਣਾ ਕੀਤੀ ਗਈ ਹੈ ਕਿ BC ਵਿੱਚ ਫੌਰਨ ਸਿਖਲਾਈ ਪ੍ਰਾਪਤ ਫੈਮਿਲੀ ਪ੍ਰੈਕਟੀਸ਼ਨਰਾਂ ਨੂੰ ਲਾਇਸੈਂਸ ਦੇਣ ਦੀਆਂ ਸੀਟਾਂ 32 ਤੋਂ ਵਧਾ ਕੇ 96 ਕਰ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਕਾਲਜ ਆਫ ਫਿਜ਼ੀਸ਼ੀਅਨਸ ਐਂਡ ਸਰਜਨ ਆਫ BC ਵੀ ਐਸੋਸੀਏਟ ਡਾਕਟਰਾਂ ਲਈ ਲਾਇਸੈਂਸ ਸ਼੍ਰੇਣੀ ਬਣਾਏਗਾ, ਜਿਸ ਸਦਕਾ ਸੂਬਾਈ ਗੰਭੀਰ ਸੈਟਿੰਗਾਂ ਵਿੱਚ ਉਹ ਲਾਇਸੈਂਸਸ਼ੁਦਾ ਡਾਕਟਰ ਅਧੀਨ ਕੰਮ ਕਰ ਸਕਣਗੇ। US ਵਿੱਚ 3 ਸਾਲ ਤੱਕ ਸਿਖਲਾਈ ਲੈਣ ਵਾਲੇ ਡਾਕਟਰਾਂ ਨੂੰ ਕਮਿਊਨਿਟੀ ਕਲੀਨਿਕ, ਜ਼ਰੂਰੀ ਅਤੇ ਪ੍ਰਾਇਮਰੀ ਕੇਅਰ ਅਤੇ ਫੈਮਿਲੀ ਪ੍ਰੈਕਟੀਸ਼ਨਰ ਵਜੋਂ ਸੇਵਾਵਾਂ ਤੇ ਪ੍ਰੈਕਟਿਸ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਇਸ ਸੰਬੰਧੀ ਹੋਰ ਕੀ ਕੁਝ ਪ੍ਰੀਮੀਅਰ ਵੱਲੋਂ ਕਿਹਾ ਗਿਆ, ਆਓ ਸੁਣਦੇ ਹਾਂ। What BC is experiencing is not unique to our province. Healthcare systems across the country are under this kind of stress. Now, some are proposing, to respond to this stress, that we undercut the principles of universal public health. They promote a pay-as-you-go approach, allowing the wealthiest to jump the line to the front by buying their way to the front of the line. It's not right. Buying your way to the front of the line doesn't solve the line, it just changes who gets. Universal public healthcare is one of Canada's great achievements. Everyone deserves the best possible healthcare. We can't privatize our way to a better healthcare system, and we can't cut supports and get more doctors. Sense. The pandemic also taught us that going alone doesn't work. If we're going to solve these problems, we have to find them together. Patients in British Columbia deserve the best, whether receiving primary care through that family doctor, healthcare system, with a doctor, nurse, medical staff, or getting acute care in a hospital for complex, critical, and chronic illnesses. We're making those investments in hospitals and acute care clinics. We're making investments in nurses and other healthcare workers. We've revised the funding model to encourage more family doctors to practice in our province. While many are challenged to find a family doctor, we actually have family doctors who are trained outside of Canada who aren't able to practice family medicine in British Columbia. They lack a pathway to be licensed to practice here. Now, when I was in Chilliwack on the leadership campaign, I was hosted by a doctor and his wife, a dentist,
and they both work for the local school board instead of working as in their trained profession. Pathway to practice. We need to fix this. That's why we're taking action to get more internationally trained doctors off the sidelines and into clinics where they're so desperately needed. Today, we are expanding the practice program. This will make it easier for family physicians trained internationally to be licensed to practice in British Columbia. The program will triple from 32 seats to 96 over the next 2 years. As well, by working with the College of Physicians and Surgeons of BC, other international medical graduates will qualify as associate physicians. They will be able to care for patients under the supervision of an attending physician at an acute care facility. We are also working with regulatory colleges to ensure international medical graduates can start the accreditation process before arriving in the province. And the College of Physicians and Surgeons of BC will prepare bylaw changes to allow doctors trained in the US for 3 years to practice medicine in community settings, including caring for adult and pediatric patients, as well as providing emergency and urgent care. ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਸਸਕੈਚੁਅਨ ਦੇ ਵਿੱਚ ਜੇਮਜ਼ ਸਮਿਥ ਕ੍ਰੀ ਨੇਸ਼ਨ ਕਮਿਊਨਿਟੀ ਦੇ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਗਈ। ਇਹਨਾਂ ਘਟਨਾਵਾਂ ਦੌਰਾਨ 10 ਵਿਅਕਤੀਆਂ ਦੀ ਮੌਤ ਹੋ ਗਈ ਸੀ ਅਤੇ 18 ਵਿਅਕਤੀ ਜ਼ਖਮੀ ਹੋਏ ਸਨ। ਪੁਲਿਸ ਨੇ ਜੇਮਜ਼ ਸਮਿਥ ਕ੍ਰੀ ਨੇਸ਼ਨ ਕਮਿਊਨਿਟੀ ਵਿੱਚ ਐਮਰਜੈਂਸੀ ਐਲਾਨ ਦਿੱਤੀ ਸੀ। ਹਮਲਿਆਂ ਦੇ ਸ਼ੱਕੀ 32 ਸਾਲਾ ਮਾਈਲਸ ਸੈਂਡਰਸਨ ਦੀ ਬਾਅਦ ਵਿੱਚ ਪੁਲਿਸ ਹਿਰਾਸਤ 'ਚ ਮੌਤ ਹੋ ਗਈ ਸੀ। 31 ਸਾਲ ਦੇ ਮਸ਼ਕੂਕ ਡੈਮੀਅਨ ਸੈਂਡਰਸਨ ਦੀ ਲਾਸ਼ ਵੀ ਪੁਲਿਸ ਨੂੰ ਜਾਂਚ ਦੌਰਾਨ ਬਰਾਮਦ ਹੋਈ ਸੀ। 28 ਸਤੰਬਰ ਨੂੰ ਗਵਰਨਰ ਜਨਰਲ ਮੈਰੀ ਸਾਈਮਨ ਨੇ ਵੀ ਇਲਾਕੇ ਦਾ ਦੌਰਾ ਕੀਤਾ ਸੀ। ਸਸਕੈਚੁਅਨ ਦੇ ਮੁੱਖ ਕਮਿਸ਼ਨਰ ਨੇ ਕਿਹਾ ਕਿ ਉਹਨਾਂ ਵੱਲੋਂ 11 ਵਿਅਕਤੀਆਂ ਅਤੇ ਪੁਲਿਸ ਹਿਰਾਸਤ 'ਚ ਸੈਂਡਰਸਨ ਦੀ ਮੌਤ ਉੱਤੇ ਕੇਂਦਰਿਤ ਅਲੱਗ-ਅਲੱਗ ਜਾਂਚ ਕੀਤੀ ਜਾਵੇਗੀ। ਜੇਮਜ਼ ਸਮਿਥ ਕ੍ਰੀ ਨੇਸ਼ਨ ਚੀਫ ਵੈਲੀ ਬਰਨਰਜ਼ ਕਬਾਇਲੀ ਪੁਲਿਸਿੰਗ ਦੀ ਮੰਗ ਕਰਨ ਵਾਲਿਆਂ ਵਿੱਚੋਂ ਇੱਕ ਹੈ। ਚੀਫ ਵੈਲੀ ਬਰਨਰਜ਼ ਨੇ ਭਾਈਚਾਰੇ ਦੀ ਰਿਹਾਇਸ਼ ਲਈ ਫੰਡਾਂ ਦੀ ਮੰਗ ਕੀਤੀ ਹੈ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਭਾਈਚਾਰੇ ਦੇ ਬਹੁਤ ਸਾਰੇ ਲੋਕ ਉਸ ਥਾਂ 'ਤੇ ਜਾਣ ਤੋਂ ਝਿਜਕ ਰਹੇ ਨੇ ਜਿੱਥੇ ਮੌਤਾਂ ਹੋਈਆਂ ਨੇ। ਸੋ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇੱਥੇ ਪਹੁੰਚ ਕੇ ਜਿੱਥੇ ਸ਼ਰਧਾਂਜਲੀ ਦਿੱਤੀ ਗਈ ਹੈ ਉੱਥੇ ਹੀ ਇਸ ਕਮਿਊਨਿਟੀ ਦੇ ਮੈਂਬਰਾਂ ਦੇ ਨਾਲ ਮੀਟਿੰਗ ਵੀ ਕੀਤੀ ਜਾਣੀ ਹੈ ਤੇ ਆਉਣ ਵਾਲੇ ਦਿਨਾਂ 'ਚ ਇਸ ਸੰਬੰਧੀ ਕੋਈ ਐਲਾਨ ਵੀ ਸਾਹਮਣੇ ਆ ਸਕਦਾ ਹੈ। ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਵੱਧ ਰਹੀ ਮਹਿੰਗਾਈ ਦੇ ਕਾਰਨ ਬਹੁਤ ਸਾਰੇ ਕੈਨੇਡੀਅਨਸ ਵੱਲੋਂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਵਿੱਚ ਬਦਲਾਅ ਕੀਤਾ ਗਿਆ ਅਤੇ ਫੂਡ ਬੈਂਕਸ ਤੱਕ ਪਹੁੰਚ ਬਣਾਉਣ ਵਾਲਿਆਂ ਦੀ ਗਿਣਤੀ ਵੀ ਸੁਭਾਵਿਕ ਤੌਰ ਤੇ ਵਧੀ ਹੈ। ਜੇਕਰ ਸਰੀ ਦੀ ਗੱਲ ਕੀਤੀ ਜਾਵੇ ਤੇ ਇੱਥੋਂ ਨਾਲ ਸੰਬੰਧਿਤ ਬਹੁਤ ਸਾਰੀਆਂ ਫੂਡ ਬੈਂਕਸ ਦਾ ਕਹਿਣਾ ਹੈ ਕਿ ਪਿਛਲੇ 6 ਮਹੀਨਿਆਂ ਵਿੱਚ ਵੱਧ ਰਹੀ ਮੰਗ ਦੇ ਚਲਦਿਆਂ ਵੱਖ-ਵੱਖ ਸੱਭਿਆਚਾਰਾਂ ਦੇ ਆਧਾਰ ਤੇ ਭੋਜਨ ਦੀ ਮੰਗ ਵੀ ਵੱਧ ਰਹੀ ਹੈ। ਫੂਡ ਬੈਂਕ ਦਾ ਕਹਿਣਾ ਹੈ ਕਿ ਅਸੀਂ ਉਹੀ ਭੋਜਨ ਦੇਣਾ ਚਾਹੁੰਦੇ ਹਾਂ ਜੋ ਖਾਣ ਵਾਲਿਆਂ ਦੀ ਇੱਛਾ ਹੋਵੇ, ਨਾ ਕਿ ਉਹ ਜੋ ਫੂਡ ਬੈਂਕ ਵਿੱਚ ਉਪਲਬਧ ਹੋਵੇ। ਕੁਝ ਫੂਡ ਬੈਂਕਸ ਜਿਨ੍ਹਾਂ ਤੱਕ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਸ਼ਰਨਾਰਥੀ ਜਾਂ ਲੋਕ ਪਹੁੰਚ ਬਣਾਉਂਦੇ ਨੇ ਉਹਨਾਂ ਨੂੰ ਅਨੁਸਾਰ ਹਲਾਲ ਭੋਜਨ ਦੀ ਜ਼ਰੂਰਤ ਜ਼ਿਆਦਾ ਪੈਂਦੀ ਹੈ ਜੋ ਕਿ ਹਲਾਲ ਭੋਜਨ ਲੈਣ ਲਈ ਬਿਗ ਬਾਕਸ ਸਟੋਰਾਂ ਤੋਂ ਡਿਸਕਾਊਂਟ ਦੀ ਮੰਗ ਵੀ ਕਰ ਰਹੇ ਨੇ ਜਾਂ ਫਿਰ ਪ੍ਰੋਟੀਨ ਲਈ ਵੈਜੀਟੇਰੀਅਨ ਕਾਲੇ ਚਨੇ ਜਾਂ ਹੋਰ ਸਮਾਨ ਮੁਹੱਈਆ ਕਰਵਾ ਰਹੇ ਨੇ। ਫੂਡ ਬੈਂਕਸ ਦੇ ਪ੍ਰਬੰਧਕਾਂ ਅਨੁਸਾਰ ਪਿਛਲੇ ਸਮੇਂ ਦੌਰਾਨ ਮੰਗ ਵਿੱਚ ਵਾਧਾ ਹੋਇਆ ਤੇ ਮੰਗ ਲਗਾਤਾਰ ਵੱਧ ਰਹੀ ਹੈ। ਜਿਨ੍ਹਾਂ ਕਿਹਾ ਕਿ ਕਈ ਲੋਕ ਆਪਣੀ ਕਮਿਊਨਿਟੀ ਨਾਲ ਸੰਬੰਧਿਤ ਫੂਡ ਬੈਂਕਸ ਤੱਕ ਹੀ ਪਹੁੰਚ ਬਣਾਉਂਦੇ ਨੇ ਪਰ ਬਹੁਤ ਜ਼ਿਆਦਾ ਦੂਜਿਆਂ ਤੱਕ ਵੀ ਜਾਂਦੇ ਨੇ ਜਿੱਥੇ ਭੋਜਨ ਦੀ ਵੈਰਾਈਟੀ ਨੂੰ ਲੈ ਕੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਫੂਡ ਬੈਂਕਸ ਜ਼ਰੂਰਤ ਦੇ ਅਨੁਸਾਰ ਲੋਕਾਂ ਨੂੰ ਭੋਜਨ ਡੋਨੇਟ ਕਰਨ ਅਤੇ ਉਸ ਢੰਗ ਦਾ ਭੋਜਨ ਖਰੀਦੋ ਫਰੋਖਤ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੀਆਂ ਨੇ। ਸਰੀ ਦੇ ਵਿੱਚ ਪੁਲਿਸ ਤਬਦੀਲੀ ਰੋਕਣਾ ਇਸ ਮੌਕੇ ਇੱਕ ਵੱਡਾ ਮੁੱਦਾ ਬਣਿਆ ਹੋਇਆ। ਇਹਨਾਂ ਹਾਲਾਤਾਂ 'ਚ ਬਿਆਨਬਾਜ਼ੀ ਵੀ ਜਾਰੀ ਹੈ ਅਤੇ ਕੌਂਸਲ ਪੱਧਰ ਉੱਤੇ ਕੋਸ਼ਿਸ਼ਾਂ ਵੀ, ਪਰ ਇਸੇ ਬਾਰੇ ਫੈਸਲਾ ਪ੍ਰੋਵਿੰਸ਼ੀਅਲ ਸਰਕਾਰ ਅਤੇ ਪਬਲਿਕ ਸੇਫਟੀ ਡਿਪਾਰਟਮੈਂਟ ਵੱਲੋਂ ਕੀਤਾ ਜਾਣਾ ਹੈ। ਸਰੀ ਸਟਾਫ ਵੱਲੋਂ RCMP ਨੂੰ ਰੱਖਣ ਲਈ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ ਜਿਸ ਨੂੰ ਕਿ ਅੱਜ ਸ਼ਾਮ ਨੂੰ ਹੋਣ ਵਾਲੀ ਸਿਟੀ ਕੌਂਸਲ ਦੀ ਮੀਟਿੰਗ ਵਿੱਚ ਰੱਖਿਆ ਜਾਵੇਗਾ, ਜਿਸ ਵਿੱਚ ਇਹ ਯੋਜਨਾ ਤਿਆਰ ਕੀਤੀ ਗਈ ਹੈ ਕਿ ਕਿੰਜ ਸਰੀ ਪੁਲਿਸ ਨੂੰ ਰੈਂਪ ਡਾਊਨ ਕੀਤਾ ਜਾਵੇ। ਸਿਟੀ ਕੌਂਸਲ ਵਿੱਚ ਮੈਜੋਰਟੀ ਮੇਅਰ ਲੌਕ ਕੋਲ ਹੈ ਜਿਸ ਸਦਕਾ ਇਸ ਯੋਜਨਾ ਨੂੰ
ਪਾਸ ਕਰਕੇ ਪ੍ਰੋਵਿੰਸ਼ੀਅਲ ਸਰਕਾਰ ਨੂੰ ਭੇਜਿਆ ਜਾਵੇਗਾ। ਨਵੀਂ ਰਿਪੋਰਟ ਵਿੱਚ ਸਭ ਕੋਲ ਵੱਡੀ ਚੁਣੌਤੀ ਇਹ ਹੈ ਕਿ ਸ਼ਹਿਰ ਵਿੱਚ RCMP ਦੇ 740 ਅਧਿਕਾਰੀਆਂ ਨੂੰ ਕਿਸ ਢੰਗ ਦੇ ਨਾਲ ਤੈਨਾਤ ਕੀਤਾ ਜਾਵੇ। ਉਸ ਲਈ ਸਰੀ ਪੁਲਿਸ ਦੇ 168 ਅਧਿਕਾਰੀਆਂ ਨੂੰ RCMP ਵਿੱਚ ਸ਼ਾਮਲ ਕਰਨ ਬਾਰੇ ਵੀ ਮੇਅਰ ਵਜੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਪਰ ਸਰੀ ਪੁਲਿਸ ਯੂਨੀਅਨ ਇਸ ਬਾਰੇ ਸਪਸ਼ਟ ਰੂਪ 'ਚ ਇਨਕਾਰ ਕਰ ਚੁੱਕੀ ਹੈ। ਇਸ ਤੋਂ ਇਲਾਵਾ ਸਰੀ ਸਿਟੀ ਕੌਂਸਲ ਵੱਲੋਂ ਸ਼ਾਮ ਨੂੰ ਨਵਾਂ ਐਥਿਕਸ ਕਮਿਸ਼ਨਰ ਨਿਯੁਕਤ ਕਰਨ ਨੂੰ ਲੈ ਕੇ ਵੀ ਵੋਟਿੰਗ ਹੋਵੇਗੀ, ਜਿੱਥੇ ਸਿਟੀ ਨੇ ਫੈਸਲਾ ਲੈਣਾ ਹੈ ਕਿ ਨਵਾਂ ਐਥਿਕਸ ਕਮਿਸ਼ਨਰ ਭਰਤੀ ਕੀਤਾ ਜਾਏਗਾ ਜਾਂ ਫਿਰ ਰੀਸ ਹਾਰਡਿੰਗ ਨੂੰ ਰੀਅਪੁਆਇੰਟ ਕੀਤਾ ਜਾਏਗਾ। ਕਾਬਲੇ ਗੌਰ ਹੈ ਕਿ 2020 ਦੇ ਵਿੱਚ ਹਾਰਡਿੰਗ ਨੂੰ ਸਿਟੀ ਕੌਂਸਲ ਵੱਲੋਂ ਵੋਟਾਂ ਪਾ ਕੇ ਸਰਬਸੰਮਤੀ ਦੇ ਨਾਲ ਚੁਣਿਆ ਗਿਆ ਸੀ। ਦੂਜੇ ਪਾਸੇ ਜੇਕਰ ਪੁਲਿਸ ਤਬਦੀਲੀ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਤਬਦੀਲੀ ਨੂੰ ਲੈ ਕੇ ਪਿਛਲੀ ਸਿਟੀ ਦੀ ਮੀਟਿੰਗ ਦੇ ਵਿੱਚ ਵੀ ਸ਼ੋਰ ਸ਼ਰਾਬਾ ਸੁਣਨ ਨੂੰ ਮਿਲਿਆ ਤੇ ਕੁਝ ਲੋਕ ਬਾਹਰੋਂ ਵੀ ਪੁਲਿਸ ਤਬਦੀਲੀ ਜਾਰੀ ਰੱਖਣ ਦੀ ਮੰਗ ਕਰ ਰਹੇ ਨੇ। ਪਰ ਦੂਜੇ ਪਾਸੇ ਮੇਅਰ ਬ੍ਰਿੰਡਾ ਲੋਕ ਸਾਫ਼ ਤੌਰ ਤੇ ਸਪਸ਼ਟ ਇਹ ਗੱਲ ਆਖ ਚੁੱਕੇ ਨੇ ਕਿ ਉਹ ਪੁਲਿਸ ਤਬਦੀਲੀ ਰੋਕ ਦੇਣਗੇ ਅਤੇ ਸ਼ਹਿਰ ਦੀ ਸੁਰੱਖਿਆ RCMP ਦੇ ਹੱਥਾਂ ਦੇ ਵਿੱਚ ਹੋਏਗੀ। ਸੋ ਹੁਣ ਉਹਨਾਂ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ ਜਿਸ ਵਿੱਚ ਮਿਲੀਅਨਸ ਆਫ ਡਾਲਰ ਬਚਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਇਸ ਰਿਪੋਰਟ ਦੇ ਉੱਪਰ ਅੰਤਿਮ ਫੈਸਲਾ ਪ੍ਰੋਵਿੰਸ਼ੀਅਲ ਸਰਕਾਰ ਤੇ ਪਬਲਿਕ ਸੇਫਟੀ ਵਿਭਾਗ ਤੇ ਸੋਲਿਸਿਟਰ ਜਨਰਲ ਵੱਲੋਂ ਕੀਤਾ ਜਾਣਾ ਹੈ, ਪਰ ਫਿਲਹਾਲ ਸਰੀ ਸਿਟੀ ਕੌਂਸਲ ਅਤੇ ਬਾਕੀ ਖੇਤਰਾਂ ਦੇ ਵਿੱਚ ਇਹ ਮੁੱਦਾ ਸਿਆਸੀ ਫੁੱਟਬਾਲ ਜ਼ਰੂਰ ਬਣਿਆ ਹੋਇਆ ਹੈ। ਰਿਤੂ ਖੁੱਲਰ ਅਲਬਰਟਾ ਦੇ ਨਵੇਂ ਚੀਫ ਜਸਟਿਸ ਹੋਣਗੇ। ਖੁੱਲਰ ਨੂੰ 2017 ਵਿੱਚ ਕੋਰਟ ਆਫ ਕੁਈਨਜ਼ ਬੈਂਚ ਆਫ ਅਲਬਰਟਾ ਨਿਯੁਕਤ ਕੀਤਾ ਗਿਆ ਸੀ ਅਤੇ ਫਿਰ 2018 ਵਿੱਚ ਕੋਰਟ ਆਫ ਅਪੀਲ ਆਫ ਅਲਬਰਟਾ ਨਿਯੁਕਤ ਕੀਤਾ ਗਿਆ ਸੀ। ਇੱਕ ਪ੍ਰੈਸ ਰਿਲੀਜ਼ ਵਿੱਚ ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਹੈ ਕਿ ਮੈਂ ਰਿਤੂ ਖੁੱਲਰ ਦੀ ਨਵੀਂ ਜ਼ਿੰਮੇਵਾਰੀ ਦੀ ਸਫਲਤਾ ਲਈ ਸ਼ੁਭਕਾਮਨਾ ਕਰਦਾ ਹਾਂ। ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹ ਕਾਨੂੰਨੀ ਤੌਰ ਤੇ ਭਾਈਚਾਰੇ ਦੇ ਇੱਕ ਸਤਿਕਾਰਤ ਮੈਂਬਰ ਨੇ ਅਤੇ ਉਹਨਾਂ ਕੋਲ ਕਾਨੂੰਨ ਦੇ ਕਈ ਖੇਤਰਾਂ 'ਚ ਤਜਰਬੇ ਦਾ ਭੰਡਾਰ ਹੈ। ਰਿਤੂ ਦੇ ਕੈਥਰੀਨ ਫਰੇਜ਼ਰ ਤੋਂ ਬਾਅਦ ਇਹ ਅਹੁਦਾ ਸੰਭਾਲਿਆ ਗਿਆ। ਫਰੇਜ਼ਰ ਕਿਸੇ ਪ੍ਰੋਵਿੰਸ ਵਿੱਚ ਚੀਫ ਜਸਟਿਸ ਵਜੋਂ ਨਿਯੁਕਤ ਪਹਿਲੇ ਮਹਿਲਾ ਸਨ ਅਤੇ ਉਹ 3 ਦਹਾਕੇ ਇਸ ਖੇਤਰ ਵਿੱਚ ਆਪਣੀਆਂ ਸੇਵਾਵਾਂ ਦੇਣ ਤੋਂ ਬਾਅਦ ਇਸ ਸਾਲ ਦੀ ਸ਼ੁਰੂਆਤ ਵਿੱਚ ਸੇਵਾ ਮੁਕਤ ਹੋਏ ਨੇ। ਅਲਬਰਟਾ ਦੇ ਚੀਫ ਜਸਟਿਸ ਨਾਰਥ ਵੈਸਟ ਟੈਰੀਟੋਰੀਜ਼ ਦੇ ਚੀਫ ਜਸਟਿਸ ਅਤੇ ਨੂਨਾਵਤੂ ਕੋਰਟ ਆਫ ਅਪੀਲ ਦੇ ਮੁੱਖ ਜੱਜ ਵਜੋਂ ਵੀ ਕੰਮ ਕਰਦੇ ਨੇ। ਖੁੱਲਰ ਦਾ ਜਨਮ 1964 ਵਿੱਚ ਐਡਮਿੰਟਨ ਤੋਂ 560 ਕਿਲੋਮੀਟਰ ਦੂਰ ਫੋਰਟ ਵਰਮਿਲੀਅਨ ਨਾਮ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ। ਰਿਤੂ ਦੇ ਮਾਤਾ-ਪਿਤਾ ਭਾਰਤ ਤੋਂ ਕੈਨੇਡਾ ਆ ਕੇ ਵਸੇ ਸਨ। ਰਿਤੂ ਨੇ ਅਲਬਰਟਾ ਯੂਨੀਵਰਸਿਟੀ ਤੋਂ ਬੈਚਲਰ ਆਫ ਆਰਟਸ ਦੀ ਡਿਗਰੀ ਕੀਤੀ ਅਤੇ ਟੋਰਾਂਟੋ ਯੂਨੀਵਰਸਿਟੀ ਤੋਂ ਲਾਅ ਦੀ ਡਿਗਰੀ ਹਾਸਲ ਕੀਤੀ। ਉਹ ਕੈਨੇਡੀਅਨ ਬਾਰ ਐਸੋਸੀਏਸ਼ਨ ਦੀਆਂ ਕਈ ਕਮੇਟੀਆਂ ਤੋਂ ਇਲਾਵਾ ਨੈਸ਼ਨਲ ਜੁਡੀਸ਼ੀਅਲੀ ਇੰਸਟੀਚਿਊਟ ਅਤੇ ਕੈਨੇਡੀਅਨ ਇੰਸਟੀਚਿਊਟ ਆਫ ਐਡਮਿਨਿਸਟ੍ਰੇਸ਼ਨ ਆਫ ਜਸਟਿਸ ਅਤੇ ਲੀਗਲ ਐਜੂਕੇਸ਼ਨ ਸੁਸਾਇਟੀ ਆਫ ਅਲਬਰਟਾ ਵਿੱਚ ਵੀ ਕੰਮ ਕਰ ਚੁੱਕੇ ਨੇ। ਇੱਕ ਵਰਚੁਅਲ ਨਿਊਜ਼ ਕਾਨਫਰੰਸ ਵਿੱਚ ਰੱਖਿਆ ਮੰਤਰੀ ਅਨੀਤਾ ਆਨੰਦ ਨੇ ਕੈਨੇਡਾ ਦੀ ਇੰਡੋ ਪੈਸੀਫਿਕ ਰਣਨੀਤੀ ਦੇ ਰੱਖਿਆ ਤੇ ਸੁਰੱਖਿਆ ਹਿੱਸਿਆਂ ਬਾਰੇ ਚਰਚਾ ਕੀਤੀ। ਨਵੀਂ ਲਾਂਚ ਕੀਤੀ ਗਈ ਰਣਨੀਤੀ 5 ਮੁੱਖ ਵਿਸ਼ਿਆਂ ਉੱਤੇ ਧਿਆਨ ਕੇਂਦਰਿਤ ਕਰਦੇ ਹੋਏ ਇੰਡੋ ਪੈਸੀਫਿਕ ਖੇਤਰ ਦੇ ਨਾਲ ਕੈਨੇਡਾ ਦੀ ਸ਼ਮੂਲੀਅਤ ਲਈ ਇੱਕ ਢਾਂਚਾ ਸਥਾਪਿਤ ਕਰਦੀ ਹੈ। ਆਨੰਦ ਨੇ ਕਿਹਾ ਕਿ ਲਗਾਤਾਰ ਵਿਸ਼ਵ ਪੱਧਰ ਤੇ ਕੈਨੇਡੀਅਨ ਲੀਡਰਸ਼ਿਪ ਲਈ ਬਹੁਤ ਉਤਸ਼ਾਹ ਸੁਣਿਆ ਜਾ ਰਿਹਾ ਹੈ, ਇਸ ਲਈ ਹੁਣ ਇਹ ਕਦਮ ਚੁੱਕੇ ਜਾ ਰਹੇ ਨੇ। I am here today to outline the defense and security elements of the government's Indo-Pacific strategy, a plan that positions Canada to take on a greater leadership role in promoting peace and stability in the region. Last weekend, I had the privilege to co-host the annual Halifax International Security Forum. And from my conversations with friends and allies and partners at the forum, I consistently heard great enthusiasm for Canadian leadership on the world stage as like-minded nations tackle the mounting threats to our shared rules-based international order. Stability in the Indo-Pacific is essential to global security because the region is at the center of a global shift. The region is home to India, which has growing economic opportunities for Canada and deep people-to-people ties with our country.
The region is also home to the world's most populous country, China, and Canada's relationship with China is one of the core elements of the Indo-Pacific strategy. It is no secret that China is becoming increasingly assertive as it advanced interests and values that are very different from ours. Le Canada continuera de maintenir des relations ouvertes avec la Chine. We will challenge China when we ought to. We will cooperate with China when we must, and we will work closely with our allies and partners to help maintain peace, security, and stability in the region. As I outlined when I visited Singapore this June for the Shangri-La Dialogue, as a Pacific nation, Canada makes several valuable contributions to regional security. Par exemple, through Operation Neon, Canada deploys ships, aircraft, personnel to conduct surveillance operations to identify suspected sanctions evasion by North Korea. ਤੇ ਉਧਰ ਦੂਜੇ ਪਾਸੇ ਕੈਨੇਡਾ ਨੇ ਆਪਣੀ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਇੰਡੋ ਪੈਸੀਫਿਕ ਰਣਨੀਤੀ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਫੌਜੀ ਅਤੇ ਸਾਈਬਰ ਸੁਰੱਖਿਆ ਨੂੰ ਹੁਲਾਰਾ ਦੇਣ ਦੀ $1.7 ਬਿਲੀਅਨ ਦਾ ਨਿਵੇਸ਼ ਕੀਤਾ ਜਾਵੇਗਾ। ਵੈਨਕੂਵਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਮੈਲਾਨੀ ਜੋਲੀ ਵੱਲੋਂ ਇਹ ਐਲਾਨ ਕੀਤਾ ਗਿਆ, ਜਿਨ੍ਹਾਂ ਆਖਿਆ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਲਿਬਰਲ ਸਰਕਾਰ ਵਪਾਰ ਅਤੇ ਆਰਥਿਕ ਸਬੰਧਾਂ ਵਿੱਚ ਵਿਭਿੰਨਤਾ ਲਿਆਉਣਾ ਚਾਹੁੰਦੀ ਹੈ, ਜੋ ਸੰਯੁਕਤ ਰਾਜ ਅਮਰੀਕਾ ਉੱਤੇ ਬਹੁਤ ਜ਼ਿਆਦਾ ਨਿਰਭਰ ਹੈ। ਵਿਦੇਸ਼ ਮੰਤਰੀ ਨੇ ਕਿਹਾ ਕਿ ਇੰਡੋ ਪੈਸੀਫਿਕ ਖੇਤਰ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਤਰੱਕੀ ਕਰ ਰਿਹਾ ਖੇਤਰ ਹੈ। ਇਸ ਕਰਕੇ ਇਹਨਾਂ ਮੁਲਕਾਂ ਦੇ ਨਾਲ ਚੰਗੇ ਵਪਾਰਕ ਤੇ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੇ ਸੰਬੰਧ ਕੈਨੇਡਾ ਲੋਚਦਾ ਹੈ। The Indo-Pacific region is part of Canada's DNA. Our long-awaited Indo-Pacific strategy, which we're publishing today, serves to assert that truth, to harness its potential for Canadians now and into the future. Over the past 2 weeks, you've heard me outline the principles of the strategy in Toronto. In Cambodia, the Prime Minister, Mary, and I elevated our relationship with ASEAN to the level of strategic partner. In Indonesia, we announced $750 million in financing for sustainable infrastructure across the region. And in Thailand, we announced a new series of trade missions, Canada's first agriculture office also in the region, and expanded diplomatic capacity. And today you will see the full picture of how Canada intends not just to engage, but to lead in the midst of a generational global shift. 2022 has shown us that the tectonic plates of the world power structures are moving. China is an increasingly disruptive global power. And as India, the world's largest democracy, becomes the most populous country in the world, its strategic importance and leadership will only increase. The North Pacific, our neighborhood alongside Japan and South Korea, is facing real security threats. From North Korea as it continues reckless missile launches, and from China, who continues to challenge international norms. The Indo-Pacific is the fastest growing economic region of the world. By 2030, it will be home to 2/3 of the global middle class, and by 2040, it will account for more than half of the global economy. Every issue that matters to Canadians, our national security, our economic prosperity, democratic values, climate change, or again, human rights, will be shaped by the relationship Canada has with Indo-Pacific country. These relationships have been built upon a strong foundation. Throughout the Indo-Pacific, Canada is appreciated as a valued trading partner, as a secure investment destination. ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।